जय हिंद भाई। सारे कैंडिडेट्स तो एक बार फिर आए थोड़े वास्ते बहुत ही ज्यादा इंपोर्टेंट वीडियो लैके। तो अज की इस वीडियो दोस्तों गल करांगे पंजाब पुलिस हैड कॉन्सटेबल भर्ती 2022 के बारे। सवेरे ही मैं थोड़ा इनफॉर्म कर दिया कि पंजाब दे विच हैड कॉन्सटेबल की भर्ती जी है वो जारी हो चुकी है, उसके वास्ते तुसीं आपदे फॉर्म वगैरह सबमिट कर सकते हो। बट इन्होंने दोस्तों फुल नोटिफिकेशन जारी नहीं किया, फुल नोटिफिकेशन 2021 वाला ही वैलिड होएगा। बट उस दे विच माड़े मोटे चेंज जिहड़े है वो करे गए, किहड़े-किहड़े चेंज है उन्होंने उत्ते भी आपां गलबात करांगे। सो जे तुहानूं पंजाब पुलिस हैड कॉन्सटेबल भर्ती विच इंटरस्ट है तां अज दा वीडियो तुसीं बहुत ही ध्यान नाल देखना है, ठीक है। सो शुरू करते हैं। सब तो पहला दोस्तों इतने डेट की गल करिए तां तुहाडे फॉर्म जिहड़े है वह अज शामी 4 बजे तो स्टार्ट हो रहे हैं, मतलब 14 अगस्त तो, ठीक है। 14 अगस्त तो शामी 4 बजे तो थोड़े फॉर्म स्टार्ट हो रहे हैं, 4 सितंबर तक तुसीं आपदे फॉर्म जिहड़े है सबमिट कर सकते हो। अगे चलते दोस्तों इतने गल करते हैं थोड़े एग्जाम पैटर्न की। बहुत ही वड्डा इतने चेंज होया जिवें कि एसआई भर्ती विच भी देखा होएगा। सो लास्ट ईयर जिहड़ा थोड़ा पेपर सी उह सी कंप्यूटर बेस्ड, बट एत की दोस्तों थोड़ा पेपर जिहड़ा होएगा सीबीटी नहीं होएगा, ऑफलाइन पेपर होएगा ओएमआर बेस्ड। ये चीज़ तुसीं ध्यान रखनी है, एत की पेपर होएगा ऑफलाइन। अगे चलते हैं आप गल करते हैं पोस्टा की। तो पोस्टा दोस्तों जिदा कि लास्ट ईयर अनाउंस करी सी 787 पोस्टा इन्हों की तुसीं देखी होएगी, नहीं तो यह नोटिफिकेशन जिहड़ा है यह भी ऑफिशियल साइट पर अवेलेबल है, उत्थे जाके तुसीं चैक कर सकते हो। अगे चलते हैं दैन उस तो बाद होर कंडीशन की आप गल करते हैं। तो पे स्केल देख लो बई, पे स्केल जिहड़ा हैड कॉन्सटेबल वास्ते रखा गया वह है जी 25,500 रुपया। काफ़ी वधिया पे स्केल है जिहड़ा अपने कॉन्सटेबल तो काफ़ी उच्चा है, तो एस आई तो थोड़ा जिहा नीवा पे स्केल इन्हों का रखा गया। दैन उस तो बाद आप एज लिमिट की गल करते हैं, तो बड़ी ध्यान तुम समझो एज की काउंटिंग भावें मैक्सीमम होए भावें मिनीम वो करी जाओगी जी 1 जनवरी 2021 के अकॉर्डिंग, ठीक है। तो 1 जनवरी 2021 थोड़ी मिनीमम एज 18 साल है, तो तुम नैक्सट प्रोसैस वास्ते इलीजिबल हो। इस तरीके 1 जनवरी 2021 जो थोड़ी मैक्सीमम एज इतने बनती है तो तुम नैक्सट प्रोसैस वास्ते इलीजिबल हो, बट मैक्सीमम एज तो ज़्यादा बनती है तो तुम डिसक्वालीफाई हो, ये चीज़ ध्यान रखियो। तो यह जी एज है दोस्तों जो नोटिफिकेशन जारी होया सी मिनीमम एज इन्होंने 21 साल रख दी सी, जो कि एस आई दी 18 साल से रौला पिया, तो इनू घटा के जी 18 साल कर गया। तो हूँ हैड कॉन्सटेबल भर्ती वास्ते जी मिनीमम एज है वह है जी 18 साल। जे 1 जनवरी 2021 थोड़ी एज 18 साल बनती है तो तुम नैक्सट प्रोसैस वास्ते इलीजिबल हो। तो मैक्सीमम एज जनरल कैटेगरी वास्ते 28 साल रखी गई, इस तो अलावा पंजाब की जी राखवीं कैटेगरी है उन्होंने 5 साल की छूट इतने दी गई है, जिमें कि एस सी होगी बी सी होगी, तो इन्हों की मैक्सीमम एज 33 साल की हो जाती है, ठीक है। बाकी तुम इतों छूट वगैरह देख लियो, एक्स सर्विसमैन भी छूट होंगी है, ठीक है। तो क्वालिफिकेशन की गल करिए सिंपल क्वालिफिकेशन है, जे तुम ग्रेजुएशन पास करी हुई है तो हैड कॉन्सटेबल भर्ती वास्ते इलीजिबल हो, ठीक है। अगे चलते हैं नैक्सट, आप इतने दोस्तों गल करते हैं थोड़े फिजिकल स्टैंडर्ड की। तो स्टैंडर्ड भी बहुत सौखा है जी, जे तुम मेल कैंडिडेट हो तो थोड़ी हाइट मंगी सी जी इन्होंने 5 फुट 5 इंच, जे तुम फीमेल कैंडिडेट हो तो थोड़ी हाइट चाहिए जी 5 फुट 1 इंच, ठीक है। ये होगी थोड़ी हाइट। हूँ आप सिलैक्शन प्रोसैस की गल करते हैं, तो सिलैक्शन प्रोसैस दोस्तों 2 स्टैप रखे गए, ठीक है। पहले ये थोड़ा रिटन होएगा, पहला कंप्यूटर बेस्ड सी बट हूँ थोड़ा ऑफलाइन रिटन होएगा। तो सैकेंड स्टेप के डॉक्यूमेंट वेरीफिकेशन भी हो जाएगी, थोड़ा फिजिकल भी हो जाएगा, ठीक है, फिजिकल मेजरमेंट वगैरह भी हो जाएगा। तो 2 स्टैप के थोड़ी सिलैक्शन प्रोसैस होएगी। ध्यान रखियो सैकेंड स्टैप जोड़ा है ओनली क्वालीफाई नेचर का होंगे, मेरिट बनती है थोड़े रिटन की, ठीक है। मैरिट बनती है थोड़े ऑफलाइन पेपर के बेस से, जिन्हें भी थोड़े नंबर आने गए उन्होंने बेस से ही मैरिट बनेगी। तो जे तुम कट ऑफ क्लीयर करोगे तो ही थोड़ू फिजिकल वगैरह वास्ते बुलाया जाएगा, ये चीज़ ध्यान रखियो। अगे चलते हैं इतने दोस्तों आप सिलेबस की गल करता, एस आई का इन्होंने सिलेबस चेंज नहीं कर, इस तरीके लगता है कि हैड कॉन्सटेबल का भी सिलेबस चेंज नहीं करने वाले। सो 2021 वाले सिलेबस के अकॉर्डिंग तैयारी करनी है, तो इतने थोड़े 2 पेपर हो गए, ठीक है, जिमें कि एस आई दे सी। तो पहला जो पेपर है 2 घंटे का पेपर होएगा, 100 क्वेश्चन हो गए, तो मैक्सीमम नंबर जोड़े ये हो गए जी 400। तो इतने आप सबजैक्ट की गल करिए जीके जोड़े है उसके 50 क्वेश्चन हो गए, मतलब 200 नंबर की जीके पूछी जाएगी। उस तो बाद मैथ वगैरह की गल करिए 30 क्वेश्चन हो गए, मतलब 120 नंबर का थोड़ा मैथ होएगा। उस तो बाद पंजाबी लैंग्वेज के 20 क्वेश्चन हो गए, मतलब 80 नंबर की थोड़ी पंजाबी पूछी जाएगी, ठीक है। तो यह थोड़ा पहला पेपर हो गया। उस तो बाद सैकेंड पेपर की गल करिए इस भी सेम 2 घंटे का टाइम होएगा, 100 क्वेश्चन हो गए, 400 नंबर हो गए, ठीक है। तो ये जी रीजनिंग है दोस्तों ये होएगी जी 50 क्वेश्चन, ठीक है। 50 क्वेश्चन का मतलब 200 नंबर थोड़ी रीजनिंग होएगी। तो उस तो बाद कंप्यूटर के 30 क्वेश्चन हो गए, ठीक है। तो इंग्लिश जी है दोस्तों इस क्वेश्चन हो गए जी 20।
ਤਾਂ ਇਹ ਹੋ ਗਿਆ ਪੁਰਾਣਾ ਤੁਹਾਡਾ ਸਿਲੇਬਸ 2021 ਵਾਲਾ ਤੇ ਇਸ ਦੇ ਵਿੱਚ ਕੋਈ ਚੇਂਜ ਹੋਣ ਵਾਲਾ ਲੱਗਦਾ ਨਹੀਂ ਜੇ ਕੋਈ ਚੇਂਜ ਵਗੈਰਾ ਹੋਇਆ ਤਾਂ ਉਸ ਦਾ ਵੀ ਅਪਡੇਟ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ ਚੈਨਲ ਦੇ ਨਾਲ ਬਣੇ ਰਹੋ ਠੀਕ ਹੈ ਅੱਗੇ ਚੱਲਦੇ ਹਾਂ ਤਾਂ ਦੋਸਤੋ ਜਿਹੜੇ ਜਵਾਨ ਆਉਣ ਵਾਲੇ ਪੇਪਰਾਂ ਦੀ ਤਿਆਰੀ ਕਰ ਰਹੇ ਆ ਉਹਨਾਂ ਦੀ ਹੈਲਪ ਵਾਸਤੇ 50 ਜੋ ਵੱਡਾ ਦੇ ਨੋਟਸ ਜਿਹੜੇ ਰੈਡੀ ਹੋ ਚੁੱਕੇ ਆ ਤੇ ਇਹ ਜਿਹੜੇ ਨੋਟਸ ਆ ਦੋਸਤੋ ਆਉਣ ਵਾਲੇ ਸਾਰੇ ਪੇਪਰਾਂ ਵਾਸਤੇ ਮੋਸਟ ਇੰਪੋਰਟੈਂਟ ਰਹਿਣ ਵਾਲੇ ਆ ਕਿਉਂਕਿ ਇਤਕੀ ਜਿੰਨੇ ਵੀ ਮੇਨਲੀ ਐਗਜ਼ਾਮ ਹੋਣਗੇ ਸਾਰੇ ਆਫਲਾਈਨ ਹੋਣਗੇ ਤੇ ਇਹਨਾਂ ਨੋਟਸਾਂ ਦੇ ਵਿੱਚ ਆਫਲਾਈਨ ਪ੍ਰੈਕਟਿਸ ਦਾ ਇੰਨਾ ਜ਼ਿਆਦਾ ਮਟੀਰੀਅਲ ਤੁਹਾਨੂੰ ਪ੍ਰੋਵਾਈਡ ਕਰਵਾਇਆ ਗਿਆ ਹੈ ਜੇ ਸਹੀ ਤਰੀਕੇ ਨਾਲ ਤੁਸੀਂ ਆਪਦੇ ਸੈੱਟ ਲਾ ਲੈਂਦੇ ਹੋ ਤਾਂ ਬਹੁਤ ਵਧੀਆ ਰਿਜ਼ਲਟ ਤੁਹਾਨੂੰ ਮਿਲੇਗਾ ਸੋ ਸਭ ਤੋਂ ਪਹਿਲਾਂ ਬਾਅਦ ਜੇ ਕੰਪਿਊਟਰ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਪੁਰਾਣੇ ਪੇਪਰਾਂ ਦੇ ਕੁਐਸਚਨ ਮਿਲ ਜਾਣਗੇ ਮੋਸਟ ਇੰਪੋਰਟੈਂਟ ਫੁੱਲ ਫਾਰਮ ਵਗੈਰਾ ਤੁਹਾਨੂੰ ਮਿਲੇਗੀ ਨਾਲ ਦੀ ਨਾਲ 1200 ਪਲੱਸ ਐਮਸੀਕਿਊ ਤੁਹਾਨੂੰ ਪ੍ਰੈਕਟਿਸ ਵਾਸਤੇ ਮਿਲਣਗੇ ਇਹਨਾਂ ਵਿੱਚੋਂ ਕੁਝ ਐਮਸੀਕਿਊ ਅੱਧੇ ਐਮਸੀਕਿਊ ਜਿਹੜੇ ਆ ਮਲਟੀ ਲੈਂਗੁਏਜ ਹੈ ਪੰਜਾਬੀ ਤੇ ਅੰਗਰੇਜ਼ੀ ਬਾਕੀ ਸਾਰੇ ਪੰਜਾਬੀ ਵਿੱਚ ਹੈ ਸੋ ਬਹੁਤ ਜ਼ਿਆਦਾ ਵਧੀਆ ਤੁਹਾਡੀ ਇੱਥੋਂ ਪ੍ਰੈਕਟਿਸ ਜਿਹੜੀ ਆ ਹੋ ਜਾਏਗੀ ਅੱਗੇ ਆਪਾਂ ਗੱਲ ਕਰਦੇ ਹਾਂ ਪੰਜਾਬੀ ਵਿਆਕਰਣ ਦੀ ਤਾਂ ਭਾਈ ਹੁਣ ਤਾਂ ਪੰਜਾਬੀ ਵਿਆਕਰਣ ਪੰਜਾਬ ਦੇ ਪੇਪਰਾਂ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਹੋ ਚੁੱਕੀ ਹੈ ਸੋ ਇਸ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਨੋਟਸ ਦੇ ਵਿੱਚ ਤੁਹਾਨੂੰ ਇੰਪੋਰਟੈਂਟ ਥਿਉਰੀ ਮਿਲੇਗੀ ਠੀਕ ਹੈ ਵਨ ਲਾਈਨਰ ਵੀ ਮਿਲਣਗੇ ਤੇ ਨਾਲ ਨਾਲ 650 ਤਾਂ ਤੁਹਾਨੂੰ ਐਮਸੀਕਿਊ ਪ੍ਰੈਕਟਿਸ ਵਾਸਤੇ ਮਿਲਣਗੇ ਤੇ 250 ਪਲੱਸ ਪੁਰਾਣੇ ਪੇਪਰਾਂ ਦੇ ਕੁਐਸਚਨ ਵੀ ਜਿਹੜੇ ਪੁਰਾਣੇ ਪੇਪਰਾਂ ਦੇ ਵਿੱਚ ਆਏ ਹੋਏ ਕੁਐਸਚਨ ਹੈ ਉਹ ਵੀ ਇੱਥੇ ਮੈਂਸ਼ਨ ਕੀਤੇ ਗਏ ਸੋ ਦੇਖੋ ਕਿੰਨੀ ਵਧੀਆ ਤੁਹਾਡੀ ਪ੍ਰੈਕਟਿਸ ਹੋਏਗੀ ਦੈਨ ਉਸ ਤੋਂ ਬਾਅਦ ਆਪਾਂ ਪੋਲਟੀ ਦੀ ਗੱਲ ਕਰੀਏ ਤਾਂ ਪੋਲਟੀ ਬਾਈ 50 ਪਲੱਸ ਵਾਲੇ ਪੇਪਰਾਂ ਦੀ ਤਾਂ ਤੁਸੀਂ ਰੀਡ ਕਹਿ ਸਕਦੇ ਹੋ ਕਿਉਂਕਿ ਜਿਹੜਾ ਜਿਹੜਾ ਪੋਰਸ਼ਨ ਹੋਏਗਾ ਉਸ ਦੇ ਵਿੱਚ ਮੋਸਟਲੀ ਕੁਐਸਚਨ ਤੁਹਾਡੇ ਪੋਲਟੀ ਤੋਂ ਹੀ ਪੁੱਛੇ ਜਾਣਗੇ ਸੋ ਪੋਲਟੀ ਦੇ ਜਿਹੜੇ ਨੋਟਸ ਹੈ ਇਸ ਦੇ ਵਿੱਚ ਤੁਹਾਡੇ ਇੰਪੋਰਟੈਂਟ ਆਰਟੀਕਲ ਅਮੈਂਡਮੈਂਟ ਵਗੈਰਾ ਤਾਂ ਮੈਂਸ਼ਨ ਕਰੇ ਹੀ ਹੋਏ ਹੈ ਪਲੱਸ 1200 ਐਮਸੀਕਿਊ ਪ੍ਰੈਕਟਿਸ ਵਾਸਤੇ ਇੱਥੇ ਦਿੱਤੇ ਗਏ ਹੈ ਜ਼ਿਆਦਾ ਮਾਤਰਾ ਦੇ ਵਿੱਚ ਤੁਹਾਨੂੰ ਪ੍ਰੈਕਟਿਸ ਵਾਲਾ ਮਟੀਰੀਅਲ ਦਿੱਤਾ ਗਿਆ ਜੇ ਤੁਸੀਂ ਸਹੀ ਤਰੀਕੇ ਨਾਲ ਸਾਰੇ ਸੈੱਟਾਂ ਦੀ ਪ੍ਰੈਕਟਿਸ ਕਰ ਲੈਂਦੇ ਹੋ ਤਾਂ ਤੁਹਾਡਾ ਲੈਵਲ ਕਾਫੀ ਜ਼ਿਆਦਾ ਹਾਈ ਹੋ ਜਾਏਗਾ ਤੇ ਤੁਹਾਨੂੰ ਬਹੁਤ ਜ਼ਿਆਦਾ ਇਥੋਂ ਹੈਲਪ ਮਿਲੇਗੀ ਇਸ ਤੋਂ ਇਲਾਵਾ ਆਪਾਂ ਪੰਜਾਬ ਜੀਕੇ ਦੀ ਗੱਲ ਕਰੀਏ ਇੰਡੀਆ ਜੀਕੇ ਦੀ ਗੱਲ ਕਰੀਏ ਤਾਂ ਉਹਨਾਂ ਦੇ ਨੋਟਸ ਅਜੇ ਤੱਕ ਤਿਆਰ ਹੋਏ ਹੈ ਤੇ ਜਦੋਂ ਹੀ ਤਿਆਰ ਹੋ ਜਾਣਗੇ ਉਸਦੀ ਇਨਫੋਰਮੇਸ਼ਨ ਵੀ ਤੁਹਾਨੂੰ ਪ੍ਰੋਵਾਈਡ ਕਰਵਾ ਦਿਆਂਗੇ ਤੇ ਇਤਕੀ ਭਾਵੇਂ ਦੋਸਤੋ ਕੋਈ ਵੀ ਨੋਟਸ ਹੋਏ ਡਾਇਰੈਕਟਲੀ ਤੁਹਾਨੂੰ ਨਹੀਂ ਮਿਲੇਗਾ ਜੇ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਨੋਟਸ ਪ੍ਰੈਕਟਿਸ ਵਾਸਤੇ ਬਾਈ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਡਿਸਕ੍ਰਿਪਸ਼ਨ ਵਿੱਚ ਲਿੰਕ ਲੱਗੇ ਹੋਏ ਹੈ ਉੱਥੇ ਜਾ ਕੇ ਤੁਸੀਂ ਆਪਦੀ ਫੀਸ ਜਿਹੜੀ ਭਰ ਦੇਣੀ ਹੈ ਉਸ ਤੋਂ ਬਾਅਦ ਜਿਹੜਾ ਵੀ ਨੋਟਸ ਹੋਏਗਾ ਵਟਸਐਪ ਥਰੂ ਤੁਹਾਨੂੰ ਉਹ ਪ੍ਰੋਵਾਈਡ ਕਰਵਾ ਦਿੱਤਾ ਜਾਵੇਗਾ ਠੀਕ ਹੈ ਤਾਂ ਡਾਇਰੈਕਟਲੀ ਨਹੀਂ ਮਿਲੇਗਾ ਜਿਹੜੇ ਵੀ ਜਵਾਨ ਇੱਥੇ ਬਾਈ ਕਰਨਾ ਚਾਹੁੰਦੇ ਹੈ ਵੀਡੀਓ ਡਿਸਕ੍ਰਿਪਸ਼ਨ ਜਾ ਕੇ ਆਪਦੀ ਫੀਸ ਜਿਹੜੀ ਪੇਮੈਂਟ ਕਰ ਦਿਓ ਤੇ ਉੱਥੋਂ 4-5 ਘੰਟੇ ਬਾਅਦ ਤੁਹਾਡੇ ਨੋਟਸ ਜਿਹੜੇ ਤੁਹਾਡੇ ਤੱਕ ਪਹੁੰਚ ਜਾਣਗੇ ਤੇ ਸਾਰੇ PDF ਫਾਰਮੈਟ ਦੇ ਵਿੱਚ ਹੋਣਗੇ ਨੈਕਸਟ ਆਪਾਂ ਇੱਥੇ ਗੱਲ ਕਰਦੇ ਹਾਂ ਨੋਰਮਲਾਈਜੇਸ਼ਨ ਦਾ ਇਹਨਾਂ ਨੇ ਕਲੀਅਰ ਕੱਟ ਕਹਿ ਦਿੱਤਾ ਹੈ ਕਿ ਜੇ ਇੱਕ ਤੋਂ ਵੱਧ ਸ਼ਿਫਟਾਂ ਦੇ ਵਿੱਚ ਪੇਪਰ ਹੋਇਆ ਫਿਰ ਤਾਂ ਨੋਰਮਲਾਈਜੇਸ਼ਨ ਹੋਏਗਾ ਅਦਰਵਾਈਜ਼ ਨਹੀਂ ਹੋਏਗਾ ਤੇ 네ਗੇਟਿਵ ਮਾਰਕਿੰਗ ਜਿਹੜੀ ਹੈ ਉਹ ਤੁਹਾਡੀ ਸੇਮ ਹੀ ਰਹਿੰਦੀ ਹੈ ਠੀਕ ਹੈ ਇੱਕ ਕੁਐਸਚਨ ਦਾ 25% ਮੰਨ ਲਓ ਇੱਕ ਕੁਐਸਚਨ ਤੁਹਾਡਾ 4 ਨੰਬਰ ਦਾ ਹੈ ਤੇ ਜੇ ਤੁਸੀਂ ਕੁਐਸਚਨ ਇੱਕ ਰੋਂਗ ਕਰਦੇ ਹੋ ਤਾਂ 4 ਨੰਬਰਾਂ ਦਾ 25% ਮਤਲਬ ਇੱਕ ਨੰਬਰ ਤੁਹਾਡਾ ਕੱਟ ਹੋ ਜਾਏਗਾ 네ਗੇਟਿਵ ਮਾਰਕਿੰਗ ਦੇ ਵਿੱਚੋਂ ਅੱਗੇ ਚੱਲਦੇ ਹਾਂ ਦੋਸਤੋ ਇੱਥੇ ਗੱਲ ਕਰਦੇ ਤੁਹਾਡੇ ਫਿਜ਼ੀਕਲ ਟੈਸਟ ਦੀ ਜੇ ਤੁਸੀਂ ਮੇਲ ਕੈਂਡੀਡੇਟ ਹੋ ਤਾਂ ਇੱਥੇ ਤੁਸੀਂ ਰਨਿੰਗ ਕਰਨੀ ਹੋਏਗੀ 800 ਮੀਟਰ ਤੇ ਟਾਈਮ ਹੋਏਗਾ 4 ਮਿੰਟ ਦਾ ਲੌਂਗ ਜੰਪ ਹੋਏਗਾ 2 ਮੀਟਰ 75 ਸੈਂਟੀਮੀਟਰ ਦਾ 3 ਚਾਂਸ ਹੋਣਗੇ ਤੇ ਹਾਈ ਜੰਪ ਹੋਏਗਾ ਜੀ 90 ਸੈਂਟੀਮੀਟਰ ਦਾ 3 ਚਾਂਸ ਹੋਣਗੇ ਠੀਕ ਹੈ ਇਸੇ ਤਰੀਕੇ ਨਾਲ ਜੇ ਤੁਸੀਂ ਕੋਈ ਫੀਮੇਲ ਕੈਂਡੀਡੇਟ ਹੋ ਤਾਂ ਤੁਹਾਨੂੰ 400 ਮੀਟਰ ਦੀ ਰਨਿੰਗ ਕਰਨੀ ਹੋਏਗੀ ਟਾਈਮ ਹੋਏਗਾ 2 ਮਿੰਟ ਦਾ ਤੇ ਤੁਹਾਡਾ ਲੌਂਗ ਜੰਪ ਹੋਏਗਾ ਜੀ 1 ਮੀਟਰ 80 ਸੈਂਟੀਮੀਟਰ ਦਾ ਚਾਂਸ 3 ਹੋਣਗੇ ਹਾਈ ਜੰਪ ਹੋਏਗਾ ਜੀ 75 ਸੈਂਟੀਮੀਟਰ ਦਾ ਚਾਂਸ 3 ਹੋਣਗੇ ਤਾਂ ਓਵਰਆਲ ਦੇਖ ਤੁਹਾਨੂੰ ਇਹਦਾ ਪਤਾ ਲੱਗ ਗਿਆ ਹੋਏਗਾ ਕਿ ਫਿਜ਼ੀਕਲ ਦੇ ਵਿੱਚ ਕੋਈ ਕੰਪੀਟੀਸ਼ਨ ਨਹੀਂ ਹੈ ਕੰਪੀਟੀਸ਼ਨ ਹੋਏਗਾ ਤੁਹਾਡੇ ਰਿਟਨ ਦੇ ਵਿੱਚ ਤੇ ਜਿੰਨੀ ਵਧੀਆ ਤੁਸੀਂ ਰਿਟਨ ਦੇ ਵਿੱਚ ਪਰਫਾਰਮੈਂਸ ਦੇ ਜਾਓਗੇ ਸਿਲੈਕਸ਼ਨ ਦੇ ਚਾਂਸ ਉਨੇ ਹੀ ਪੱਕੇ ਹੋ ਜਾਣਗੇ ਠੀਕ ਹੈ ਤਾਂ ਰਿਟਨ ਦੇ ਵਿੱਚ ਤੁਸੀਂ ਦਬ ਕੇ ਮਿਹਨਤ ਕਰਨੀ ਹੈ ਪੂਰੀ ਕੋਸ਼ਿਸ਼ ਕਰਨੀ ਹੈ ਕਿ ਤੁਸੀਂ ਟੌਪ ਲਿਸਟ ਦੇ ਵਿੱਚ ਆ ਜਾਓ ਤੇ ਇੱਥੇ ਇੱਕ ਗੱਲ ਤੁਸੀਂ ਧਿਆਨ ਰੱਖਣੀ ਹੈ ਜਿਵੇਂ ਕਿ ਆਪਾਂ ਕੁਆਲੀਫਿਕੇਸ਼ਨ ਬਾਰੇ ਗੱਲਬਾਤ ਕਰਕੇ ਆਏ ਸੀ ਤਾਂ ਕੁਆਲੀਫਿਕੇਸ਼ਨ ਸਿੰਪਲ ਹੈ ਗ੍ਰੈਜੂਏਸ਼ਨ ਕੋਈ ਦਿੱਕਤ ਵਾਲੀ ਗੱਲ ਨਹੀਂ ਬਟ ਧਿਆਨ ਰੱਖਿਓ ਤੁਹਾਡੀ ਗ੍ਰੈਜੂਏਸ਼ਨ ਜਿਹੜੀ ਹੈ ਫੋਰਮ ਅਪਲਾਈ ਦੀ ਡੇਟ ਜਿਹੜੀ ਲਾਸਟ ਹੈ ਉਸ ਤੱਕ ਕਲੀਅਰ ਹੈ ਤਾਂ ਹੀ ਤੁਸੀਂ ਐਲੀਜੀਬਲ ਹੋ ਜਿਵੇਂ ਕਿ ਇੱਥੇ ਆਪਾਂ 2021 ਵਾਲੀ ਨੋਟੀਫਿਕੇਸ਼ਨ ਦੀ ਗੱਲ ਕਰੀਏ ਤਾਂ ਇੱਥੇ 25 ਅਗਸਤ ਸ਼ਾਮੀ 11:55 ਦਾ ਇਹਨਾਂ ਨੇ ਟਾਈਮ ਦਿੱਤਾ ਸੀ ਤਾਂ ਮੰਨ ਕੇ ਚੱਲੋ 24 ਅਗਸਤ ਠੀਕ ਹੈ 2021 ਤੱਕ ਜੇ ਤੁਹਾਡੀ ਕੁਆਲੀਫਿਕੇਸ਼ਨ ਕਲੀਅਰ ਹੈ ਤਾਂ ਹੀ ਤੁਸੀਂ ਇਸ ਪੋਸਟ ਵਾਸਤੇ ਅਪਲਾਈ ਕਰ ਸਕਦੇ ਹੋ ਮੁੜ ਤੋਂ ਸੁਣ ਲਓ ਜੇ ਤੁਹਾਡੀ ਗ੍ਰੈਜੂਏਸ਼ਨ ਜਿਹੜੀ ਹੈ ਉਹ 24 ਅਗਸਤ ਠੀਕ ਹੈ 2021 ਤੱਕ ਕਲੀਅਰ ਹੈ ਤਾਂ ਹੀ ਤੁਸੀਂ ਹੈੱਡ ਕਾਂਸਟੇਬਲ ਭਰਤੀ ਵਿੱਚ ਫੋਰਮ ਅਪਲਾਈ ਕਰ ਸਕਦੇ ਹੋ ਤੇ ਜਿਹੜੇ ਹਾਲ ਹੀ ਵਿੱਚ ਜਵਾਨ ਆਪਦੀ ਕੁਆਲੀਫਿਕੇਸ਼ਨ ਵਗੈਰਾ ਕਲੀਅਰ ਕਰਕੇ ਆਏ ਹੈ ਉਹ ਇਸ ਭਰਤੀ ਵਿੱਚ ਤਾਂ ਫੋਰਮ ਸਬਮਿਟ ਨਹੀਂ ਕਰ ਸਕਦੇ ਬਟ ਆਉਣ ਵਾਲੇ 2-4 ਮਹੀਨੇ ਦੇ ਵਿੱਚ ਜਿਹੜੀ ਨਵੀਂ ਪੋਸਟਾਂ ਜਾਰੀ ਹੋਏਗੀ ਉਹਨਾਂ ਵਿੱਚੋਂ ਆਪਦੇ ਫੋਰਮ ਸਬਮਿਟ ਕਰ ਸਕਦੇ ਠੀਕ ਹੈ ਤਾਂ ਇਹ ਗੱਲ ਬਸ ਤੁਸੀਂ ਧਿਆਨ ਰੱਖਣੀ ਹੈ ਵੈਸੇ ਸਾਰੀ ਇੰਪੋਰਟੈਂਟ ਇਨਫੋਰਮੇਸ਼ਨ ਮੈਂ ਤੁਹਾਨੂੰ ਪ੍ਰੋਵਾਈਡ ਕਰਵਾ ਦਿੱਤੀ ਫਿਰ ਵੀ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਕੋਈ ਸਵਾਲ ਰਹਿ ਗਿਆ ਤੁਹਾਡਾ ਕੋਈ ਡਾਊਟ ਰਹਿ ਗਿਆ ਤਾਂ ਤੁਸੀਂ ਮੈਨੂੰ ਫਟਾਫਟ ਕਮੈਂਟ ਕਰਕੇ ਪੁੱਛ ਲੈਣਾ ਠੀਕ ਹੈ ਤਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਡੇ ਕਲੀਅਰ ਕਰੇ ਜਾਣਗੇ ਜੇ ਦੋਸਤੋ ਤੁਸੀਂ ਚੈਨਲ ਤੇ